ਚੰਗੀ ਤਰ੍ਹਾਂ ਜਵਾਬ ਅਕਾਲੀ ਦਲ ਵਾਲੇ ਦੇਣਗੇ। ਅਸੀਂ ਉਹਨਾਂ ਨੂੰ ਬਹੁਤ ਵਾਰ ਕੋਸ਼ਿਸ਼ ਕੀਤੀ, ਬੜੇ ਵਾਰੀ ਉਹਨਾਂ ਨੂੰ ਅਪੀਲ ਕੀਤੀ, ਲੇਕਿਨ ਉਹਨਾਂ ਅਪੀਲ ਨਹੀਂ ਮੰਨੀ। ਉਹਨਾਂ ਨੇ ਆਪਣੀ ਈਗੋ 'ਚ ਸਟੇਜ ਵੱਖਰੀ ਗਿਆ। 550 ਸਾਲਾਂ 'ਤੇ ਵੀ ਜਿਹੜੀ ਸਿਆਸਤ ਖੇਡੀ ਗਈ ਹੈ, ਅਸੀਂ ਬਿਲਕੁਲ ਨਹੀਂ ਖੇਡੀ, ਉਹਨਾਂ ਨੇ ਖੇਡੀ ਹੈ। ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਬੜੀ ਹੀ ਸ਼ਰਧਾ ਅਤੇ ਭਾਵਨਾ ਨਾਲ ਸੁਲਤਾਨਪੁਰ ਲੋਧੀ ਵਿਖੇ ਮਨਾਇਆ ਜਾ ਰਿਹਾ, ਅਤੇ ਸਾਡੇ ਨਾਲ ਬਲਬੀਰ ਸਿੱਧੂ ਜਿਹੜੇ ਕੈਬਨਿਟ ਮੰਤਰੀ ਇੱਥੇ ਨਤਮਸਤਕ ਹੋਏ ਨੇ, ਅਸੀਂ ਉਹਨਾਂ ਤੋਂ ਹੀ ਜਾਣਦੇ ਹਾਂ। ਮੰਤਰੀ ਸਾਹਿਬ, ਕਿਹੋ ਜਿਹੀ ਜਿਹੜੀ ਪੰਜਾਬ ਸਰਕਾਰ ਵੱਲੋਂ ਅਰੇਂਜਮੈਂਟ ਕੀਤਾ ਗਿਆ, ਅਤੇ ਕਿਹੋ ਜਿਹਾ ਜਿਹੜਾ ਇਹ ਪ੍ਰੋਗਰਾਮ ਹੈ ਪੰਜਾਬ ਸਰਕਾਰ ਵੱਲੋਂ ਜਿਹੜੇ ਉਲੀਕੇ ਗਏ ਨੇ, ਕਿਹੋ ਜਿਹਾ ਸਵਾਲ? ਅਰੇਂਜਮੈਂਟ ਦਾ ਤੁਸੀਂ ਸਾਰਿਆਂ ਨੇ ਦੇਖਿਆ ਕਿੰਨਾ ਵਧੀਆ ਸਿਸਟਮੈਟਿਕਲੀ ਔਰ ਕਿੰਨਾ ਬਹੁਤ ਹੀ ਸੁੱਖ ਸ਼ਾਂਤੀ ਨਾਲ ਸਾਰਾ ਪ੍ਰੋਗਰਾਮ ਨਿਪਟ ਚੜਿਆ, ਔਰ ਕਿੰਨੀਆਂ ਸੁਵਿਧਾਵਾਂ ਸਰਕਾਰ ਵੱਲੋਂ ਲੋਕਾਂ ਵਾਸਤੇ ਪ੍ਰੋਵਾਈਡ ਕੀਤੀਆਂ ਗਈਆਂ, ਔਰ ਜਿੰਨੇ ਵੀ ਦਰਸ਼ਕ ਜਾਂ ਮੱਥਾ ਟੇਕਣ ਵਾਸਤੇ ਸਾਡੇ ਲੋਕ ਇੱਥੇ ਆਏ ਨੇ ਸ਼ਰਧਾ ਲੈ ਕੇ, ਉਹ ਸਾਰੇ ਬਹੁਤ ਖੁਸ਼ ਹੋ ਕੇ ਗਏ ਨੇ। ਸਰਕਾਰ ਦੀ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਨੇ। ਕਰਤਾਰਪੁਰ ਕੋਰੀਡੋਰ ਵੀ ਜਿਹੜਾ ਲਾਂਘਾ ਖੁੱਲ੍ਹ ਚੁੱਕਿਆ, ਕਿੰਨਾ ਕੁ ਸੰਗਤਾਂ 'ਚ ਉਤਸ਼ਾਹ ਹੈ? ਤੁਹਾਡੇ ਜਿਹੜੇ ਮੰਤਰੀ ਸਾਹਿਬ ਹੈ ਉਹ ਵੀ ਜਾ ਕੇ ਆਏ? ਮੈਂ ਇਹ ਕਹਿ ਸਕਦਾ, ਮੈਂ ਖੁਦ ਜਾ ਕੇ ਆਇਆ, ਵੀ ਉਹ ਸਾਡੇ ਵਾਸਤੇ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਸੀਗਾ। ਉਹ ਖੁਸ਼ੀ ਨੂੰ ਸ਼ਬਦਾਂ ਰਾਹੀਂ ਬਿਆਨ ਨਹੀਂ ਕੀਤਾ ਜਾ ਸਕਦਾ, ਔਰ ਮੈਂ ਤਾਂ ਪਰਮਾਤਮਾ ਅੱਗੇ ਇਹੀ ਵਾਹਿਗੁਰੂ ਅਰਦਾਸ ਕਰਦਾ ਕਿ ਜਿਹੜੇ ਸਾਡੇ ਬਾਕੀ ਸਥਾਨ ਨੇ, ਸਾਡੇ ਦੋਨੋਂ ਮੁਲਕਾਂ ਦੇ ਹਾਲਾਤ ਠੀਕ ਹੋਣ ਤੋਂ ਬਾਅਦ ਉਹਨਾਂ ਨੂੰ ਸੰਘਰਸ਼ ਕਰਨ ਦਾ ਮੌਕਾ ਮਿਲੇ। ਨਵਜੋਤ ਸਿੰਘ ਸਿੱਧੂ ਦਾ ਕਹਿਣਾ ਕਿਤੇ ਨਾ ਕਿਤੇ ਜਿਹੜੀ ਮੇਰੀ ਜੱਫੀ ਹੈ ਇਮਰਾਨ ਖਾਨ ਨਾਲ, ਉਹ ਕਿਤੇ ਨਾ ਕਿਤੇ ਕੰਮ ਆਈ ਹੈ। ਚਲੋ ਉਹ ਤਾਂ ਬਿਲਕੁਲ ਸਾਹਮਣੇ ਕੋਰੀਡੋਰ ਖੁੱਲ੍ਹ ਗਿਆ, ਕੋਈ ਮਾੜੀ ਗੱਲ ਨਹੀਂ ਹੋਈ, ਲੇਕਿਨ ਅਸੀਂ ਕਹਿੰਦਾ ਬਾਕੀ ਵੀ ਸਾਰੇ ਖੁੱਲ੍ਹਣੇ ਚਾਹੀਦੇ ਨੇ। ਜਿਹੜੀਆਂ ਦੋ ਸਟੇਜਾਂ ਲਾਈਆਂ ਗਈਆਂ, ਕਿਤੇ ਨਾ ਕਿਤੇ ਜੇਕਰ ਇੱਕ ਹੁੰਦੀ, ਲੱਗਦਾ ਨਹੀਂ ਸੀ ਕਿ ਜਿਹੜੀ ਸੰਗਤਾਂ ਨੇ ਉਹ ਉਹਨਾਂ ਨੂੰ ਇਹਦਾ ਚੰਗੀ ਤਰ੍ਹਾਂ ਜਵਾਬ ਅਕਾਲੀ ਦਲ ਵਾਲੇ ਦੇਣਗੇ। ਅਸੀਂ ਉਹਨਾਂ ਨੂੰ ਬਹੁਤ ਵਾਰ ਕੋਸ਼ਿਸ਼ ਕੀਤੀ, ਬੜੇ ਵਾਰੀ ਉਹਨਾਂ ਨੂੰ ਅਪੀਲ ਕੀਤੀ, ਲੇਕਿਨ ਉਹਨਾਂ ਅਪੀਲ ਨਹੀਂ ਮੰਨੀ। ਉਹਨਾਂ ਨੇ ਆਪਣੀ ਈਗੋ 'ਚ ਸਟੇਜ ਵੱਖਰੀ ਗਿਆ। ਇਹ ਜੋ ਵੀ ਫੰਕਸ਼ਨ ਹੁੰਦਾ ਉਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਸਰਕਾਰ ਨੇ ਬਾਖੂਬੀ ਨਿਭਾਈ ਹੈ, ਅਤੇ ਉਹਨਾਂ ਨੂੰ ਸ਼ਾਮਿਲ ਹੋਣਾ ਚਾਹੀਦਾ ਸੀ। 550 ਸਾਲਾਂ 'ਤੇ ਵੀ ਜਿਹੜੀ ਸਿਆਸਤ ਖੇਡੀ ਗਈ ਹੈ, ਅਸੀਂ ਬਿਲਕੁਲ ਨਹੀਂ ਖੇਡੀ, ਉਹਨਾਂ ਨੇ ਖੇਡੀ ਹੈ। ਸੋ ਅਸੀਂ ਗੱਲਬਾਤ ਕੀਤੀ, ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਕਿ ਜਿਹੜੀ 550 ਸਾਲਾਂ 'ਤੇ ਵੀ ਸਿਆਸਤ ਖੇਡੀ ਗਈ ਸੀ, ਪਰ ਉਹ ਸਿਆਸਤ ਜਿਹੜੀ ਹੈ ਅਕਾਲੀ ਦਲ ਵੱਲੋਂ ਖੇਡੀ ਗਈ ਸੀ, ਇਹ ਕਹਿਣਾ ਹੈ ਮੰਤਰੀ ਸਾਹਿਬ ਦਾ। ਅਮਨਦੀਪ ਸਿੰਘ, ਅਜੀਤ ਵੈਬ ਟੀਵੀ, ਸੁਲਤਾਨਪੁਰ ਲੋਧੀ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਸਿੱਖ ਧਰਮ ਦੇ ਬਾਨੀ, ਮਹਾਨ ਦਾਰਸ਼ਨਿਕ, ਕੁੱਲ ਦੁਨੀਆ ਦੇ ਰਾਹ ਦਸੀਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਦੀਆਂ ਸੰਸਾਰ ਭਰ ਦੇ ਕੋਨੇ ਕੋਨੇ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਆਓ ਗੁਰੂ ਸਾਹਿਬ ਦੇ ਦਰਸਾਏ ਮਾਰਗ 'ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ, ਕੁਦਰਤ ਬਚਾਈਏ ਅਤੇ ਮਨੁੱਖਤਾ ਦੇ ਹਾਨੀ ਬਣੀਏ। ਇਸ ਮਹਾਨ ਅਵਸਰ 'ਤੇ ਅਜੀਤ ਵੈਬ ਟੀਵੀ ਦੀ ਟੀਮ ਆਪਣੇ ਦਰਸ਼ਕਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ 'ਤੇ ਹੋਣ ਵਾਲੇ ਸਮਾਗਮਾਂ ਦੀ ਲਗਾਤਾਰ ਪੇਸ਼ਕਾਰੀ ਦਿਖਾ ਕੇ ਰੂਹਾਨੀਅਤ ਦੇ ਰੰਗ ਨਾਲ ਜੋੜੇਗੀ। ਸੋ ਲਗਾਤਾਰ ਵੇਖਦੇ ਰਹੋ ਅਜੀਤ ਵੈਬ ਟੀਵੀ। ਧੰਨ ਧੰਨਵਾਦ।